जी अस्सलाम वालेकुम एंड वेलकम बैक टू माय यूट्यूब चैनल। ਤੁਹਾਨੂੰ ਥੋੜੀ ਜਿਹੀ ਇਨਫੋਰਮੇਸ਼ਨ ਦਿੰਦਾ ਜਾਵਾਂ। ਇਹਨੂੰ ਨਾ ਥੋੜਾ ਉਹਨਾਂ ਨੇ ਐਕਸਟੈਂਡ ਕੀਤਾ। ਹੁਣ ਪਹਿਲਾਂ ਇੱਥੇ ਆ ਕੇ ਹਡਸਨ ਯਾਰਡ 'ਤੇ ਆ ਕੇ ਨਾ ਖਤਮ ਹੋ ਜਾਂਦੀ ਸੀ। ਹੁਣ ਇਹਨਾਂ ਨੇ ਥੋੜਾ ਜਿਹਾ ਐਕਸਟੈਂਡ ਕੀਤਾ ਇਹਨੂੰ 30 ਸਟਰੀਟ ਵੱਲ ਨੂੰ ਥੋੜਾ ਜਿਹਾ ਲੈ ਗਏ ਨੇ ਈਸਟ ਵਾਲੇ ਪਾਸੇ। ਉੱਧਰ ਨਵੀਆਂ ਬਿਲਡਿੰਗਾਂ ਬਣੀਆਂ ਨੇ ਉੱਥੋਂ ਤੱਕ ਇਹਨੂੰ ਐਕਸਟੈਂਡ ਇਹਨਾਂ ਕਰ ਦਿੱਤਾ ਤੇ ਉਹ ਵੀ ਸਾਈਕਲ ਆ ਤੁਹਾਨੂੰ ਅਸੀਂ ਵਿਖਾਉਂਦੇ ਹਾਂ। ਆਓ ਉਹਦਾ ਵਿਜ਼ਿਟ ਕਰਵਾਈਦਾ। नहीं नज़र आ रहा जो साल दे जो उत्ते नुक्कर जी बनी दी है। इत्थे असीं गए हाँ पहली वीडियो रिकॉर्ड की थी जान ज़्यादा गल हुण कितनी हाइट दे उत्ते ते वेखो पिछे उन्होंने की बनाया था ट्री जहा बनया था नाइस लोग बैठे ने बैठने वाला एरिया भी है। वो पिछे तुहानूं 10 एवेन्यू नज़र आ रहा है। मैं तुहानूं विखा दिंदा एक दी एंट्रेंस वो देखो सामने नज़र आ रही है तुहानूं सीढ़ियां ਉੱਥੋਂ ਦੀ ਵੀ ਤੁਸੀਂ ਉੱਤੇ ਜਾ ਸਕਦੇ ਹੋ। 10th ਐਵਨਿਊ ਤੇ 20 ਸਟਰੀਟ ਉੱਤੇ ਐਂਟਰ ਇੱਥੋਂ ਵੀ ਤੁਸੀਂ ਜਾ ਸਕਦੇ ਹੋ। 10 ਐਵਨਿਊ ਦੇ ਉੱਤੇ ਉਹਨਾਂ ਨੇ ਨਾ ਛੱਤ ਪਾ ਕੇ ਤੇ ਇਹਨੂੰ ਕੀਤਾ ਦਾ। ਇੱਕ ਇਹਦੀ ਹਾਈਲਾਈਨ ਦੀ ਇੰਟਰਸ ਜਿਹੜੀ ਹੈ 10th ਐਵਨਿਊ ਤੇ 23rd ਸਟਰੀਟ ਤੇ ਵੀ ਉਹ ਵੀ ਤੁਹਾਨੂੰ ਮੈਂ ਵਿਖਾ ਦਿੰਦਾ। ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ 10th ਐਵਨਿਊ ਤੇ 23rd ਸਟਰੀਟ ਤੇ ਵੀ ਇੱਕ ਇੰਟਰਸ ਹੈ। लाजमी आओ इत्थे इंजॉय करोगे आके विजिट करो इत्थे अज मौसम भी काफ़ी जड़ा ना खुशगवार होया दा। ईद वाला दिन सी अज सुबह थोड़ी गर्मी सी लेकिन थोड़ा शाम के टाइम मौसम जड़ा प्यारा लग गया खूबसूरत हो गया। तो वेखो कितना ही नाइस और खूबसूरत एरिया उन्होंने बनाया था। वेखो बिल्डिंगां दे विचों दी जा रहा है पार्क हाइट ठीक है। तो आले दुआले देखो उन्होंने सारे बूटे शूटे लाए ने फुल लाए ने। बहुत ही नाइस और अच्छी वाह के तुहानूं बहुत अच्छा लगेगा जो इत्थे आएगे। तो थल्ले सारे तुसीं वेख रहे हो क्रॉस स्ट्रीटां ने जिन्नियां भी ने थल्लों दी गुजरदियां पईयां ने ठीक है। एक्चुअली यह शुरू होंदा है 14 स्ट्रीट तो शुरू होंदा है पार्क तो हडसन यार्ड तक जाके ना खत्म होंदा है। एरिया वेखो तुहाडे सामने जो नज़र आ रही है 14 स्ट्रीट ते बिटवीन 9 एंड 10th एवेन्यू के दरम्यान है। वेरी क्लोज टू 10th एवेन्यू है ठीक है। तुसीं इत्थों भी आके लै सकदे हो। हाईलैंड पार्क तुहाडे सामने तो नज़र आ रहा है। हुण उन्होंने थोड़ा जिहा नाल एक्सटेंड भी किया। मैं अगे भी तुहानूं वीडियो च दस्सिआ उन्होंने थोड़ा जिहा एक्सटेंड करके ना
ਤੇ ਉਹਨੂੰ ਆਲਮੋਸਟ 9th ਐਵਨਿਊ ਦੇ ਨਾਲ ਉਹਨਾਂ ਨੇ ਮਿਲਾਤਾ ਹੈ। ਤੇ ਉੱਥੋਂ ਤੁਸੀਂ ਪੈਨ ਸਟੇਸ਼ਨ ਵਗੈਰਾ 'ਚ ਵੀ ਜਾ ਸਕਦੇ ਹੋ, ਤੁਸੀਂ ਉਸ ਏਰੀਆ 'ਚ ਵੀ ਹੁਣ ਜਾ ਸਕਦੇ ਹੋ। ਹਾਈਲਾਈਨ ਦੀ ਜਿਹੜੀ ਐਕਸਟੈਂਸ਼ਨ ਹੈ ਉਹ ਸਾਹਮਣੇ ਤੁਹਾਨੂੰ ਨਜ਼ਰ ਆ ਰਹੀ ਹੈ, ਠੀਕ ਹੈ। ਉੱਥੇ ਆ ਕੇ ਖ਼ਤਮ ਹੋ ਜਾਂਦੀ ਹੈ। ਉੱਥੇ ਤੁਸੀਂ ਸਿੱਧਾ ਟੁਰਦੇ ਆਓਗੇ, ਇੱਥੇ ਆ ਕੇ ਤੁਸੀਂ ਰਾਈਟ ਲਓਗੇ ਤੇ ਇਹ ਰਸਤਾ ਜਿਹੜਾ ਜਾ ਰਿਹਾ 9th ਐਵਨਿਊ ਵੱਲ ਨੂੰ, ਜਿੱਦਾਂ ਮੈਂ ਟੁਰਦਾ ਜਾ ਰਿਹਾ ਤੇ ਇਹਨੂੰ ਅੱਗੇ ਸਾਹਮਣੇ ਜੋ ਤੁਹਾਨੂੰ ਬਿਲਡਿੰਗ ਨਜ਼ਰ ਆ ਰਹੀ ਹੈ, ਇੱਕ ਉਹ ਮੋਨੀਹਾਨ ਹੈ, ਨਿਊ ਪੈਨ ਸਟੇਸ਼ਨ ਹੈ ਜਿਹੜਾ ਬਿਲਡਿੰਗ ਉਹਦੀ, ਤੇ ਉਹਦੇ ਨਾਲ ਇਹ ਕਨੈਕਟ ਹੋ ਜਾਂਦੀ ਹੈ ਜਾ ਕੇ। ਉਹਨਾਂ ਨੇ ਇਹ ਟਰਾਈ ਕੀਤੀ ਹੈ ਕਿ ਇਹਦੇ ਨਾਲ ਇਹਨੂੰ ਕਨੈਕਟ ਕਰ ਦਿੱਤਾ ਜਾਏ। ਇਹ ਵੇਖੋ ਬਹੁਤ ਹੀ ਖੂਬਸੂਰਤ ਏਰੀਆ ਬਣਿਆ, ਸਾਰੀ ਇਹ ਨਵੀਂ ਡਿਵੈਲਪਮੈਂਟ ਹੋਈ ਹੈ ਇੱਥੇ, ਪਹਿਲਾਂ ਕੁਝ ਵੀ ਨਹੀਂ ਸੀ ਇੱਥੇ ਹੁੰਦਾ, ਠੀਕ ਹੈ। ਬਹੁਤ ਹੀ ਇਹ ਖੂਬਸੂਰਤ ਉਹਨਾਂ ਨੇ ਬਣਾਇਆ ਏਰੀਆ ਸਾਰਾ। ਅਸੀਂ ਆ ਟੁਰਦੇ ਟੁਰਦੇ ਆ ਰਹੇ ਹਾਂ, ਉੱਧਰ ਤੁਹਾਨੂੰ ਮੈਂ ਵਿਖਾਉਂਦਾ ਵਾਂ ਕਿੱਥੇ ਜਾ ਕੇ, ਤੇ ਉਹ ਪੈਨ ਸਟੇਸ਼ਨ ਨਾਲ ਅਸੀਂ ਜਾ ਕੇ ਇਹ ਰਸਤਾ ਜਿਹੜਾ ਮਿਲਦਾ ਹੈ। ਬਹੁਤ ਹੀ ਨਵੇਂ ਸਾਰੇ ਦਰਖਤ ਵਗੈਰਾ ਹੋਣ ਲੱਗੇ ਨੇ, ਸਾਰੇ ਨਵੇਂ ਘਰ ਬਣ ਜਾਂਦੇ ਨੇ। ਹਾਂਜੀ, ਇਹ ਅਸੀਂ ਹੁਣ 9 ਐਵਨਿਊ ਦੇ ਕੋਲ ਆ ਗਏ ਹਾਂ। ਇਹ ਜਿਹੜੇ ਸਾਹਮਣੇ ਬਿਲਡਿੰਗ ਤੁਹਾਨੂੰ ਨਜ਼ਰ ਆ ਰਹੀ ਹੈ, ਸਾਰਾ ਪੈਨ ਸਟੇਸ਼ਨ ਹੈ। ਇਹਦੇ ਨਾਲ ਆ ਕੇ ਉਹਨਾਂ ਨੇ ਇੱਥੇ ਨੂੰ ਕਨੈਕਟ ਕਰ ਦਿੱਤਾ ਵੀ ਹਾਈਲਾਈਨ। ਤੁਸੀਂ ਅਗਰ ਹਾਈਲਾਈਨ 'ਤੇ ਜਾਣਾ ਹੈ ਤਾਂ ਇਸ ਰਸਤੇ ਵੀ ਤੁਸੀਂ ਜਾ ਸਕਦੇ ਹੋ। ਤੇ ਇੱਥੋਂ ਆਓਗੇ, ਐਂਟਰ ਹੋਵੋਗੇ, ਮੈਂ ਹੁਣ ਪਿੱਛੇ ਪਾਸੇ ਕਰ ਦਿੱਤਾ, ਇਹ ਰਸਤਾ ਸਿੱਧਾ ਜਾ ਰਿਹਾ ਅੱਗੇ। ਅੱਗੋਂ ਜਾ ਕੇ ਤੁਸੀਂ ਲੈਫਟ ਲਓਗੇ ਤਾਂ ਤੁਹਾਨੂੰ ਹਾਈਲਾਈਨ ਮਿਲ ਜਾਏਗੀ। ਸਾਹਮਣੇ ਬਿਲਕੁਲ ਹੋਲ ਫੂਡ ਮਾਰਕੀਟ ਹੈ, ਉੱਥੋਂ ਲੈਫਟ ਲਓਗੇ ਤੇ ਸਿੱਧਾ ਹੀ ਉਹਦੇ ਹਾਈਲਾਈਨ 'ਤੇ ਚਲੇ ਜਾਓਗੇ, ਠੀਕ ਹੈ। ਨਵਾਂ ਪਹਿਲਾਂ ਮੈਂ ਇੱਕ ਦਫਾ ਜਦੋਂ ਆਇਆ ਸਾਰਾ ਤੋਂ ਇਹ ਜਿਹੜਾ ਸੀ ਇਹਨੂੰ ਨਾ ਥੋੜੀ ਰਜਿਸਟ੍ਰੇਸ਼ਨ ਵਗੈਰਾ ਕਰਾਉਣੀ ਪੈਂਦੀ ਸੀ, ਫ੍ਰੀ ਸੀ ਉਦੋਂ। ਥੱਲੇ ਉਹ ਲਾਏ ਦੇ ਸਨ ਉਹਨਾਂ ਨੇ, ਟੈਪ ਵਗੈਰਾ ਰੱਖੇ ਸਨ ਹਰ ਇੰਟਰੈਂਸ ਦੇ। ਲੇਕਿਨ ਇਸ ਦਫਾ ਆਇਆ ਵਾਂ ਤੇ ਉਹ ਵੀ ਨਹੀਂ ਹੈ, ਤੁਸੀਂ ਜਸਟ ਆਉਣਾ ਹੈ ਤੇ ਸੀੜੀਆਂ ਚੜ੍ਹ ਜਾਓ ਤੇ ਆਇਓ। ਕਪਲ ਆਫ ਜਗ੍ਹਾ ਤੇ ਇਹਨਾਂ ਦੀ ਇੰਟਰੈਂਸ ਹੈ, 23 ਤੇ 14 ਤੇ ਆਈ ਥਿੰਕ 15 ਤੇ ਵੀ ਹੈ। ਉਸ ਤੋਂ ਇਲਾਵਾ ਵੀ ਵਿੱਚ ਹੈ ਵੇ, ਕਪਲ ਆਫ ਸਟਰੀਟਾਂ ਦੇ ਵਿੱਚ ਹੈ ਦੀ ਇੰਟਰੈਂਸ, ਤੇ ਹਰਸਨ ਯਾਰ ਦੇ ਵਿੱਚ ਫਿਰ ਹੈ ਹੀ ਹੈ। ਤੇ ਜੇ ਇਹਦਾ ਫੁੱਲ ਇੰਜੋਏ ਕਰਨਾ ਹੈ ਤਾਂ ਫਿਰ ਤੁਸੀਂ 14 ਸਟਰੀਟ ਤੋਂ ਐਂਟਰ ਹੋਵੋ ਤੇ ਉਹ ਬੈਟਰ ਹੈ, ਜ਼ਿਆਦਾ ਇੰਜੋਏ ਕਰੋਗੇ ਤੁਸੀਂ। ਅਸੀਂ ਜਦੋਂ ਆਏ ਸਾਂ ਉਦੋਂ ਧੁੱਪ ਸੀ, ਥੋੜ੍ਹੀ ਰੋਸ਼ਨੀ ਸੀ, ਲੇਕਿਨ ਹਲਕਾ ਹਲਕਾ ਹੁਣ ਡਾਰਕ ਹੋ ਗਿਆ, ਸੂਰਜ ਬੱਦਲ ਵੀ ਹੋ ਗਿਆ, ਸੂਰਜ ਵੀ ਗਰੂਬ ਆਲਮੋਸਟ ਹੋਣ ਵਾਲਾ ਹੈ। ਤੇ ਹੁਣ ਨਾ ਕਾਫੀ ਅੱਛਾ ਲੱਗ ਰਿਹਾ ਇੱਥੇ ਵਾਕ ਕਰਦੇ ਹਾਂ। ਠੰਡੀ ਠੰਡੀ ਹਲਕੀ ਹਲਕੀ ਹਵਾ ਚੱਲਦੀ ਪਈ ਹੈ। ਰਸ਼ ਵੀ ਕਾਫੀ ਹੈ ਅੱਜ, ਕਾਫੀ ਲੋਕ ਆ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ ਕਾਫੀ ਰਸ਼ ਲੱਗਾ ਦਾ। ਤੇ ਕੁਛ ਲੋਕ ਹੈ ਤੁਹਾਨੂੰ ਨਜ਼ਰ ਵੀ ਆਉਣਗੇ ਬੈਠੇ ਦੇ ਨੇ ਸੀਟਾਂ ਦੇ ਉੱਤੇ ਵੀ। ਹਾਂ ਭਾਈ ਹੋਰੀ ਹੱਥ ਲਾ ਰਹੇ ਸਨ, ਵੇਖ ਰਹੇ ਸਨ, ਤੇ ਬਹੁਤ ਹੀ ਨਾਈਸ ਲੱਗ ਰਿਹਾ ਇਸ ਟਾਈਮ। ਸੀਰਾ ਸਟਾਰਬਕਸ ਆ ਗਈ ਤੇ ਲਓ ਜੀ, ਇਹ ਹੁਣ ਸਾਡਾ ਐਂਡ ਜਿਹੜਾ ਵੇ ਹਾਈਲੈਂਡ ਦਾ ਐਂਡ ਹੋ ਗਿਆ ਪਾਰਕ ਦਾ ਇੱਥੇ ਆ ਕੇ। ਤੇ ਅਸੀਂ ਹੁਣ ਤੁਹਾਡੇ ਕੋਲੋਂ ਇਜਾਜ਼ਤ ਚਾਹੁੰਦੇ ਹਾਂ। ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਚੈਨਲ ਦੀ ਤਰਫੋਂ ਬਹੁਤ ਬਹੁਤ ਵੱਡੀ ਦੀ ਮੁਬਾਰਕਬਾਦ। ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ ਕਰੋ, ਪਸੰਦ ਕਰੋ, ਸ਼ੇਅਰ ਕਰੋ, ਤੇ ਉਹ ਜਿਹੜਾ ਘੰਟੀ ਦਾ ਬਟਨ ਹੈ ਉਹਨੂੰ ਦਬਾਉਣਾ ਨਾ ਭੁੱਲੋ। ਤੇ ਹੁਣ ਅਸੀਂ ਤੁਹਾਨੂੰ ਨੈਕਸਟ ਵੀਡੀਓ 'ਚ ਮਿਲਾਂਗੇ, ਉਸ ਵਕਤ ਤੱਕ ਅੱਲਾ ਹਾਫਿਜ਼।
आपको $10 मैंने कहा था $10 ले आए। दिखाएं मुझे कितनी बनी इसके अंदर, मुझे दिखाएं। चलो जिन्नी आएगी ना तो ला के जो भी आएगा ना। चलो वो पापा ले दो केक। पाप मेरे तो कितने चार तो फिर उतनी देते हैं ना, जितने मनी होती है उतनी चीज लेते हैं ना। पर अब तो नहीं ना पता था, पर पता मनी तो इतनी है, फिर क्या करते हैं पर्सन, क्या करना चाहिए? आपको मनी ज़्यादा लेकर आनी चाहिए। तो अगर मनी ज़्यादा नहीं है तो फिर चीज़ लेस करनी पड़ती है, राइट? ये $5 में तो ड्रिंक भी नहीं आना। एक्स्ट्रा स्मॉल वाला आएगा। नहीं आ जाना केक पॉप आएगा $5। हाँ?